ਤੇ ਸੂਬਾ ਚਲਾਉਣਾ ਹੋਰ ਵੱਡੀ ਟਾਸਕ ਹੈ, ਇੱਕ ਚੈਲੇਂਜ ਹੈ। ਤੇ ਇਸ ਵਾਰ ਦਾ ਬਜਟ ਤੁਹਾਨੂੰ ਅਸੀਂ ਦੇਖਿਆ, ਪੰਜਾਬ ਦੇ ਲੋਕਾਂ ਨੇ ਸੁਣਿਆ, ਤੇ ਅਗਰ ਸਮਝੀਏ ਉਸ ਨੂੰ ਤੇ ਤੁਸੀਂ ਸਾਨੂੰ ਸਮਝਾ ਸਕੋ ਕਿ ਆਖਿਰ ਇੱਕ ਸੂਬਾ ਜਿਸ ਦੇ ਉੱਪਰ ਕਰਜ਼ੇ ਦੀ ਪੰਡ ਵੀ ਹੋਵੇ, ਉਹਨੂੰ ਲੈਣਾ ਵੀ ਹੋਵੇ ਤੇ ਉਹਨੂੰ ਚਲਾਉਣਾ ਵੀ ਹੋਵੇ ਤੇ ਮੋਰੀ ਵੀ ਬਣਾਉਣਾ ਹੋਵੇ, ਚੈਲੇਂਜ ਹੈ ਬਹੁਤ ਵੱਡਾ। ਬਿਲਕੁਲ ਮੈਂ ਸਮਝਦਾ ਕਦੇ ਵੀ ਕੋਈ ਵੀ ਕੰਮ ਜਿਹੜਾ ਹੈਗਾ ਜਦੋਂ ਆਪਾਂ ਨੂੰ ਚੈਲੇਂਜ ਦੇ ਤੌਰ ਤੇ ਲੈਣੇ ਆ, ਜਦੋਂ ਆਪਾਂ ਕਹਿੰਦੇ ਕਿ ਆਪਾਂ ਠੀਕ ਕਰਨਾ ਹੈਗਾ ਤਾਂ ਕੋਈ ਵੀ ਕੰਮ ਜਿਹੜਾ ਉਹ ਆਸਾਨ ਹੋ ਜਾਂਦਾ ਹੈਗਾ। ਜੋ ਤੁਸੀਂ ਚੰਗਾ ਕਦਮ ਕਰਦੇ ਹੋ, ਨੇਕ ਨੀਤੀ ਦੇ ਨਾਲ, ਇਮਾਨਦਾਰੀ ਦੇ ਨਾਲ ਕਰਦੇ ਹੋ, ਤਾਂ ਉਹਦੇ ਲਈ ਮੈਂ ਸਮਝਦਾ ਸਾਰੀਆਂ ਔਕੜਾਂ ਜਿਹੜੀਆਂ ਨੇ ਕੁਦਰਤ ਦੂਰ ਕਰ ਦਿੰਦੀ ਆ। ਸੋ ਲਗਾਤਾਰ ਮੈਂ ਸਮਝਦਾ 2 ਸਾਲ ਪਹਿਲਾਂ ਅਸੀਂ ਸਰਕਾਰ ਜਿਹੜੀ ਆ ਸੰਭਾਲੀ ਸੀ, 2 ਸਾਲ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਸ਼ਪਥ ਲਈ ਸੀਗੀ, ਔਰ 2 ਸਾਲ ਤੋਂ ਲਗਾਤਾਰ ਪੰਜਾਬ ਦੀ ਤਰੱਕੀ ਕਰ ਰਹੇ ਹਾਂਗੇ। ਲਗਾਤਾਰ ਜਿਹੜੀਆਂ ਕਮਿਟਮੈਂਟ, ਜਿਹੜੀਆਂ ਗਰੰਟੀਆਂ ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ ਬਿਫੋਰ ਸਰਕਾਰ ਆਉਣ ਤੋਂ ਪਹਿਲਾਂ ਦਿੱਤੀਆਂ ਸੀਗੀਆਂ, ਉਹ ਇਕੱਲੀ ਇਕੱਲੀ ਕਰਕੇ ਜਿਹੜੀਆਂ ਨੇਗੀਆਂ ਉਹ ਲਾਗੂ ਕੀਤੀਆਂ ਜਾ ਰਹੀਆਂ ਨੇਗੀਆਂ। ਸਾਡੀ ਬਹੁਤ ਵੱਡੀ ਗਰੰਟੀ ਸੀਗੀ, ਔਰ ਜਦੋਂ ਗਰੰਟੀ ਦਿੱਤੀ ਜਾ ਰਹੀ ਸੀ, ਅਸੀਂ ਵੀ ਕਈ ਵਾਰ ਉਦੋਂ ਜਿਹੜਾ ਡਰ ਗਏ ਸੀਗੇ ਕਿ 300 ਯੂਨਿਟ ਅਸੀਂ ਕਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ। ਉਹ 300 ਯੂਨਿਟ ਬਿਜਲੀ ਜਿਹੜੀ ਆ ਹਰੇਕ ਘਰ ਨੂੰ ਮੁਫ਼ਤ ਦੇਣ ਦਾ ਵਾਅਦਾ ਸੀਗਾ, ਉਹ ਅਸੀਂ ਦਿੱਤੀ ਆ। ਔਰ ਉਹ ਜਿਹੜਾ ਪੈਰਾਮੀਟਰ ਸੀ, ਉਹ 'ਚ 90% ਪੰਜਾਬ ਦੇ 90% ਲੋਕਾਂ ਉਹਦੇ ਦਾਇਰੇ 'ਚ ਆਉਂਦੇ ਨੇ, 90% ਲੋਕਾਂ ਦਾ ਘਰਾਂ ਦਾ ਬਿੱਲ 0 ਆ ਰਿਹਾ ਹੈਗਾ। ਇੱਕ ਬਹੁਤ ਵੱਡੀ ਪ੍ਰਾਪਤੀ ਸੀ ਸਰਕਾਰ ਦੀ ਆ, ਔਰ ਮੈਂ ਸਮਝਦਾ ਔਰ ਇਹਦੇ ਨਾਲ ਸਾਡੀ ਇੱਕ ਬਹੁਤ ਵੱਡੀ ਗਰੰਟੀ ਜਿਹਨੂੰ ਪੂਰਾ ਦੇਸ਼ ਦੇਖਦਾ ਗਾ, ਪੂਰੀ ਦੁਨੀਆ ਦੇਖਦੀ ਆ ਕਿ ਇੱਕ ਸੂਬਾ ਪੰਜਾਬ ਆ ਜਿਹਦੇ ਵਿੱਚ ਲੋਕਾਂ ਨੂੰ 24 ਘੰਟੇ ਬਿਜਲੀ ਮਿਲ ਰਹੀ ਆ, ਬਗੈਰ ਕੱਟ ਦੇ ਮਿਲ ਰਹੀ ਆ, ਕੋਈ ਕੱਟ ਨਹੀਂ ਲੱਗ ਰਿਹਾ, 24 ਘੰਟੇ ਬਿਜਲੀ ਮਿਲ ਰਹੀ ਆ, ਔਰ ਉਹ ਵੀ ਮੁਫ਼ਤ ਮਿਲ ਰਹੀ ਆ। ਪੰਜਾਬ ਮੈਂ ਸਮਝਦਾ ਦੇਸ਼ ਦੇ ਸਾਹਮਣੇ ਇੱਕ ਐਗਜ਼ਾਮਪਲ ਬਣ ਗਿਆ, ਔਰ ਇਸ ਤੋਂ ਪਹਿਲਾਂ ਦਿੱਲੀ ਸੀਗਾ, ਹੁਣ ਪੰਜਾਬ ਬਣ ਗਿਆ। ਔਰ ਮੈਂ ਸਮਝਦਾ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਜਾਊਗੀ ਜਿਹੜੇ ਸੂਬਿਆਂ 'ਚ, ਉਹ ਸਾਰੇ ਸੂਬੇ ਇਸ ਤਰ੍ਹਾਂ ਦੀ ਉਦਾਹਰਣ ਬਣਦੇ ਜਾਣਗੇ। ਸਾਡਾ ਵਾਅਦਾ ਸੀਗਾ ਕਿ ਅਸੀਂ ਪੰਜਾਬ ਦੇ ਐਜੂਕੇਸ਼ਨ ਸਿਸਟਮ ਨੂੰ ਬਦਲਾਂਗੇ, ਇਹ ਵਾਅਦਾ ਸੀਗਾ ਕਿ ਪੰਜਾਬ ਦਾ ਐਜੂਕੇਸ਼ਨ ਸਿਸਟਮ ਠੀਕ ਕਿਵੇਂ ਕਰਨਾ ਹੈਗਾ। ਉਹ ਵਾਅਦੇ 'ਤੇ ਅਸੀਂ ਪੂਰੇ ਖਰੇ ਉਤਰੇ ਹਾਂ, ਔਰ ਵਾਅਦਾ ਪੂਰਾ ਹੋ ਗਿਆ ਪੰਜਾਬ ਦੇ ਲੋਕਾਂ ਨਾਲ। ਸਕੂਲ ਆਫ ਐਵੀਨੈਂਸ, ਸਕੂਲ ਆਫ ਬਰੀਲੀਅੰਸ, ਸਕੂਲ ਆਫ ਹੈਪੀਨੈਸ, ਸਕੂਲ ਆਫ ਸਕਿੱਲ, ਇਹ ਸਾਰੇ ਸਿਸਟਮ ਜਿਹੜਾ ਸੀ ਅਸੀਂ ਸ਼ੁਰੂ ਕਰਤਾ। ਪੰਜਾਬ 'ਚ ਸਕੂਲ ਆਫ ਐਵੀਨੈਂਸ ਬਣ ਰਹੇ ਨੇਗੇ, ਸਕੂਲ ਆਫ ਹੈਪੀਨੈਸ ਬਣ ਰਹੇ ਨੇ। ਇਹ ਕੰਸੈਪਟ ਸੀਗਾ ਕਿ ਕਦੇ ਪ੍ਰਾਈਵੇਟ ਸਕੂਲ ਬਣਦੇ ਸੀਗੇ, ਇਹ ਸਾਡੇ ਦਿੱਲੀ ਤੋਂ ਜਿਸ ਤਰ੍ਹਾਂ ਦਿੱਲੀ ਦੇ ਅੰਦਰ ਮਨੀਸ਼ ਸਿਸੋਦੀਆ ਜੀ ਨੇ, ਅਰਵਿੰਦ ਕੇਜਰੀਵਾਲ ਜੀ ਦਿੱਲੀ ਦਾ ਸਿਸਟਮ ਐਜੂਕੇਸ਼ਨ ਦਾ ਬਦਲਿਆ, ਹੁਣ ਸਾਡੇ ਮੈਡਮ ਹੁਣ ਲੱਗੇ ਹੋਏ ਨੇ ਕਿ ਦਿੱਲੀ 'ਚ, ਉਹ ਸਿਸਟਮ ਜਿਵੇਂ ਬਦਲਿਆ ਉਸੇ ਤਰਜ਼ ਦੇ ਉੱਤੇ ਅਸੀਂ ਪੰਜਾਬ 'ਚੋਂ ਸਿਸਟਮ ਲੈ ਕੇ ਆਏ। ਅੱਜ ਪੰਜਾਬ ਦੇ ਵਿੱਚ ਮੈਂ ਸਮਝਦਾ ਐਜੂਕੇਸ਼ਨ ਦਾ ਜਿਹੜਾ ਸਿਸਟਮ ਉਹ ਬਦਲ ਰਿਹਾ, ਉਹ ਠੀਕ ਹੋ ਰਿਹਾ ਹੈਗਾ। ਕਿਸੇ ਸਮੇਂ ਤਾਂ ਸਾਡੇ ਅਧਿਆਪਕ ਧਰਨੇ ਦੇ ਰਹੇ ਹੁੰਦੇ ਸੀਗੇ, ਉਹ ਅਸੀਂ 12,000 ਬਹੁਤ ਵੱਡੀ ਫਿਗਰ ਆ, 12,000 ਅਧਿਆਪਕਾਂ ਨੂੰ ਪੱਕੇ ਕੀਤਾ ਪੰਜਾਬ ਦੇ ਅੰਦਰ। ਅੱਜ ਜੋ ਮੈਂ ਸਮਝਦਾ ਸੁੱਖ ਦੀ ਜਿਹੜੀ ਆ ਨੀਂਦ ਸੌ ਰਹੇ ਨੇ, ਔਰ ਸਾਡੇ ਬੱਚਿਆਂ ਨੂੰ ਪੜ੍ਹਾ ਰਹੇ ਨੇ, ਅੱਛੀ ਐਜੂਕੇਸ਼ਨ ਦੇ ਰਹੇ ਨੇਗੇ। ਸੋ ਬਾਹਰਲੇ ਸੂਬਿਆਂ 'ਚ ਅਸੀਂ ਜਿੱਥੇ ਅੱਛੀਆਂ ਇੰਸਟੀਟਿਊਸ਼ਨਸ ਨੇਗੀਆਂ, ਅੱਛੀਆਂ ਸੰਸਥਾਵਾਂ ਨੇਗੀਆਂ, ਬਾਹਰਲੇ ਦੇਸ਼ਾਂ ਦੇ ਅੰਦਰ ਅਸੀਂ ਆਪਣੇ ਟੀਚਰ ਭੇਜੇ ਤਾਂ ਕਿ ਉੱਥੋਂ ਕੁਝ ਸਿੱਖ ਕੇ ਆਉਣਗੇ, ਅੱਛਾ ਨਵਾਂ ਸਿੱਖ ਕੇ ਆਉਣਗੇ, ਆਉਣ ਵਾਲੇ ਸਮੇਂ 'ਚ ਕੀ ਹੋਣਾ ਚਾਹੀਦਾ ਉਹ ਸਿੱਖ ਕੇ ਆ ਕੇ ਸਾਡੇ ਬੱਚਿਆਂ ਨੂੰ ਪੜ੍ਹਾਉਣਗੇ, ਉਹਦੇ 'ਤੇ ਅਸੀਂ 100% ਖਰੇ ਉਤਰੇ ਆਗੇ। ਜਵਾਬ ਇਹ ਪੱਧਰੀ ਚਾਹਵਾਂਗੇ, ਘੱਟ ਤੋਂ ਘੱਟ ਚੱਲਦੇ ਹਾਂ। ਸਕੂਲ ਆਫ ਐਮੀਨੈਂਸ, ਸਕੂਲ ਆਫ ਬ੍ਰਿਲੀਅੰਸ, ਲੀਡਰ ਆਫ ਅਪੋਜੀਸ਼ਨ ਕਹਿੰਦੇ ਨਾ ਹੀ ਫਰਕ ਹੈ, ਚੀਜ਼ਾਂ ਸੇਮ ਹੀ ਨੇ, ਘੱਟ ਤੋਂ ਘੱਟ ਚੱਲਾਂਗੇ। ਲੀਡਰ ਆਫ ਅਪੋਜੀਸ਼ਨ ਜੋ ਕੁਸ਼ ਮਰਜ਼ੀ ਕਹਿੰਦੇ ਰਹਿਣ, ਤੁਸੀਂ ਆਪਣੇ ਕੈਮਰੇ ਲੈ ਕੇ ਜਿਹੜੇ ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ ਤੁਸੀਂ ਜਾ ਕੇ ਦੇਖ ਕੇ ਆਓ ਕਿ ਉੱਥੇ ਸਵਿਮਿੰਗ ਪੂਲ ਹੈ ਨਹੀਂ, ਕਿ ਬੱਚਿਆਂ ਲਈ ਅੱਛਾ ਗਰਾਊਂਡ ਹੈ ਨਹੀਂ, ਕਿ ਬੱਚਿਆਂ ਲਈ ਲੈਬਸ ਬਣੀਆਂ ਹੋਈਆਂ ਹੈ ਨਹੀਂ, ਕਿ ਬੱਚਿਆਂ ਲਈ ਲਾਇਬ੍ਰੇਰੀ ਹੈ ਨਹੀਂ, ਇਹ ਸਾਰੀਆਂ ਦੇ ਅੰਦਰ ਬਣੀਆਂ ਹੋਈਆਂ ਹੈਗੀਆਂ।
ਸੋ ਅਸੀਂ ਬੱਚਿਆਂ ਦਾ ਸਰਬਪੱਖੀ ਵਿਕਾਸ ਕਿ ਇੰਟਲੈਕਚੁਅਲ ਲੈਵਲ ਬੱਚੇ ਦਾ ਕਿਤੇ ਜਿਹੜਾ ਅੱਛਾ ਹੋਵੇ, ਬੱਚੇ ਨੂੰ ਕੁਆਲਿਟੀ ਦੀ ਐਜੂਕੇਸ਼ਨ, ਕੁਆਲਿਟੀ ਦੀ ਐਜੂਕੇਸ਼ਨ ਕਿਵੇਂ ਦੇਣੀ ਹੈ, ਕੁਆਂਟਿਟੀ ਦੀ ਐਜੂਕੇਸ਼ਨ ਨਹੀਂ, ਕੁਆਲਿਟੀ ਦੀ ਐਜੂਕੇਸ਼ਨ ਕਿਵੇਂ ਦੇਣੀ ਆ, ਉਹਦੇ 'ਤੇ ਸਾਡਾ ਧਿਆਨ ਕੇਂਦਰਿਤ। ਸਾਡੇ ਮਿਨਿਸਟਰ ਸਾਹਿਬਾਨ ਹਰਜੋਤ ਬੈਂਸ ਜੀ ਲਗਾਤਾਰ ਲੱਗੇ ਹੋਏ ਨੇਗੇ, ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੀ ਰਹਿਨਮਾਈ ਕਰ ਰਹੇ ਨੇਗੇ।